ਬਠਿੰਡਾ ਜ਼ਿਲ੍ਹਾ ਦਾ ਪਿੰਡ ਬੱਲੂਆਣਾ ਦੇ ਗੁਰਚਰਨ ਸਿੰਘ ਪੁੱਤਰ ਮੇਜਰ ਸਿੰਘ ਦੇ ਘਰ 'ਚ ਰਾਤ ਚੋਰਾਂ ਵੱਲੋਂ ਘਰ ਦੇ ਕਮਰੇ ਦੀ ਗ੍ਰਿਲ ਤੋੜ ਕੇ ਚੋਰੀ ਕੀਤੀ ਹੈ ਅਤੇ ਇਸ ਤੋਂ ਬਾਅਦ ਅੰਜਾਮ ਚੋਰੀ ਨੂੰ ਦੇ ਕੇ ਇਸ ਗੇਟ ਰਾਹੀਂ ਬਾਹਰ ਗਏ ਆ। ਆਪ ਜਾਣਦੇ ਹਾਂ ਘਰ ਦੇ ਮੁਖੀ ਗੁਰਚਰਨ ਸਿੰਘ ਪੈਂਚ ਵੱਲੋਂ। ਹਾਂ, ਗੁਰਚਰਨ ਸਿੰਘ ਸਾਰਾ ਮੇਜਰ ਸਿੰਘ ਇਹਨਾਂ ਦੇ ਘਰੇ ਬੱਲੂਆਣਾ ਇਹਨੇ ਚੋਰੀ ਹੋਈ ਆ। ਗ੍ਰਿਲ ਪੱਟ ਕੇ ਅੰਦਰ ਵੜ ਗਏ, ਅੰਦਰ ਵੜ ਕੇ ਸਾਰਾ ਸਮਾਨ ਇਹਨਾਂ ਦਾ ਫਰੋਲ ਲਿਆ। ਇਹਨਾਂ ਦੇ ਇੱਕ ਤਾਂ 1,00,000 ਰੁਪਈਆ ਲੈ ਗਏ ਅਤੇ ਇੱਕ ਦੋ ਤਿੰਨ ਤੋਲੇ ਸਿਉਣਾ ਸੀ ਉਹ ਲੈ ਗਏ ਅਤੇ ਇਹਨਾਂ ਦੇ ਕਮਰੇ 'ਚ ਪਰਿਵਾਰ ਪਿਆ ਸੀ ਸਾਰਾ। ਉਹਨਾਂ ਦੇ ਅੰਦਰੋਂ ਉਹਨਾਂ ਦੀ ਮਤਲਬ ਉਹ ਲਾਤੀ, ਉਹਨਾਂ ਨੇ ਗ੍ਰਿਲ ਲਾਤੀ ਅਤੇ ਫਿਰ ਸੁਬਾਹ ਉੱਠੇ ਆ ਜਦੋਂ ਪਰਿਵਾਰ ਅਤੇ ਸਾਡੇ ਮਾਸੀ ਸੀਗੇ ਉਹ ਜੋ ਬਾਹਰ ਬਾਥਰੂਮ, ਸੁਬਾਹ ਉੱਠੇ 5 ਵਜੇ ਫਿਰ ਗੁਰਚਰਨ ਅਤੇ ਉਹਨਾਂ ਨੇ ਦੇਖਿਆ ਵੀ ਮਤਲਬ ਇੱਧਰੋਂ ਵੀ ਅੰਦਰੋਂ ਕੋਈ ਲੌਕ ਲੱਗ ਗਿਆ। ਬਾਹਰੋਂ ਆ ਕੇ ਵੇਖਿਆ ਤਾਂ ਸਾਰਾ ਸਮਾਨ ਇਹਨਾਂ ਦਾ ਕਿੱਧਰਿਆ ਪਿਆ ਸੀ। ਹੋਰ ਪੇਟੀਆਂ 'ਚੋਂ ਜਾਂ ਅਲਮਾਰੀਆਂ 'ਚੋਂ ਵੀ ਇਹਨਾਂ ਨੇ ਤੋੜ ਭੰਨ ਕੀਤੀ? ਤੋੜ ਭੰਨ ਸਾਰੀਆਂ ਕੀਤੀਆਂ, ਸਾਰਾ ਘਰ ਫਰੋਲਿਆ ਜੀ, ਜਿੱਥੇ ਕਿੱਥੇ ਮਤਲਬ ਪੇਟੀਆਂ, ਅਲਮਾਰੀਆਂ, ਮਤਲਬ ਬੈੱਡ, ਮਤਲਬ ਜੋ ਵੀ ਇਹਨਾਂ ਦਾ ਜਿੱਥੇ ਤੇ ਕੁਛ ਸੀਗਾ ਮਾੜਾ ਮੋਟਾ ਉਹਨਾਂ ਨੇ ਕੋਈ ਸਮਾਨ ਨਹੀਂ ਛੱਡਿਆ। ਉਧਰਲਾ ਜਿੱਥੇ ਪਰਿਵਾਰ ਪਿਆ ਉਹ ਤਾਂ ਕੁੰਡੀ ਇੱਕ ਲਾਤੀ ਉਹਨਾਂ ਨੇ, ਹਾਂਜੀ, ਕੁੰਡੀ ਅੰਦਰੋਂ ਲੋਬੀ 'ਚੋਂ ਲਾਤੀ ਜੀ। ਉਹ ਲੱਗਦਾ ਵੀ ਕੋਈ ਨਸ਼ੀਲੀ ਚੀਜ਼ ਦੀ ਕੋਈ ਵਰਤੋਂ ਕੀਤੀ ਹੋਵੇ? ਲੱਗਦਾ ਹੈ ਵੀ ਮਤਲਬ ਜਿਹੜਾ ਇੰਨਾ ਉਹਨੂੰ ਨਹੀਂ ਪਤਾ ਲੱਗਿਆ ਵੀ ਮਤਲਬ ਦੂਜੇ ਪਾਸੇ ਦੀ ਕੋਈ ਨਸ਼ੀਲੀ ਚੀਜ਼ ਉਹਨਾਂ ਦੇ ਛਿੜਕੀ ਗਈ ਹੋਵੇ ਜਾਂ ਮਤਲਬ ਮਨ ਮਤਲਬ ਸੁਬਾਹ ਉੱਠੇ ਰਹੋ, ਸੁਬਾਹ ਉੱਠੇ ਸੁਬਾਹ ਪਤਾ ਲੱਗਿਆਗਾ ਵੀ ਇਹ ਨਹੀਂ ਪਤਾ ਲੱਗਿਆ ਰਾਤ ਨੂੰ ਕਿੰਨੇ ਵਜੇ ਚੋਰੀ ਕਰਕੇ ਗਏ। ਪਰ ਇਹਨਾਂ ਨੂੰ ਸੁਬਾਹ ਪਤਾ ਲੱਗਿਆ ਜਦੋਂ ਆਪਾਂ ਆਮ 5 ਵਜੇ ਉੱਠਦੇ ਹਾਂ ਪਰਿਵਾਰ ਸਾਰਾ, ਅਤੇ ਉਹ ਮਾਸੀ ਸਾਡੇ ਉੱਠੇ ਸੀਗੇ ਅਤੇ ਬਸ ਉਹ ਇਹਨਾਂ ਨੇ ਦੇਖਿਆ ਅਤੇ ਤੁਹਾਡਾ ਬਾਈ ਗੁਰਚਰਨ ਸਿੰਘ ਕਹਿੰਦਾ ਯਾਰ ਵੀ ਆਪਣਾ ਤਾਂ ਲੱਗਦਾ ਸਾਰੇ ਜੋ ਦੇਖਿਆ ਸਾਰੇ ਮਕਾਨ ਖੁੱਲ੍ਹਿਆ ਪਿਆ। ਅਤੇ ਜਿਹੜੀ ਬਾਹਰ ਇੱਕ ਦੱਸਦੇ ਵੀ ਠੰਡੇ ਦੀ ਇੱਥੇ ਬੋਤਲ ਵੀ ਪਈ ਹੈ, ਇੱਥੇ ਉਹਨਾਂ ਨੇ ਮਤਲਬ ਬੈਠ ਕੇ ਬਾਹਰ ਵਿਹੜੇ ਦੇ ਵਿੱਚ ਠੰਡੇ ਦੀ ਬੋਤਲ ਪੀਤੀ ਹੈ ਕੋਕ ਦੀ, ਉਹ ਵੀ ਸਾਡੇ ਫਰਿੱਜ 'ਚ ਅੰਦਰੋਂ ਕੱਢ ਕੇ ਲਿਆ ਕੇ ਇੱਥੇ ਬਾਹਰ ਬੈਠ ਕੇ ਪੀ ਕੇ ਗਏ ਅਤੇ ਦੁੱਧ ਦਾ ਗਲਾ ਕੱਪ ਸੀਗਾ ਉਹ ਵੀ ਬਾਹਰ ਲੈ ਗਏ। ਤੇ ਜਿਹੜਾ ਬਾਹਰ ਇੱਥੋਂ ਬਾਹਰ ਵੱਡੇ ਗੇਟ ਰਾਹੀਂ ਗਏ ਆ ਤੇ ਉੱਥੇ ਬਾਹਰ ਪੈੜਾ ਪੂੜਾ ਕੋਈ ਪੈੜਾ ਪੂੜਾ ਨੱਪੀਆਂ ਜੀ ਤੇ ਉਹ ਮੁਲਾਜ਼ਮ ਆਏ ਸੀ ਸਾਡੇ ਚੌਂਕੀ ਇੰਚਾਰਜ ਤੇ ਉਹ ਜੋ ਮਤਲਬ ਅਸੀਂ ਉਹ ਵੀ ਮੰਗਾਏ ਆ ਬਾਹਰੋਂ, ਮਤਲਬ ਤੁਹਾਡੇ ਫਿੰਗਰ ਉਹ ਵੀ ਸਾਡੇ ਆਏ ਦੇਖ ਕੇ ਸਾਰਾ ਕੁਝ ਲੈ ਗਏ ਜੀ। ਤੇ ਉਹ ਸੀਸੀਟੀਵੀ ਕੈਮਰੇ ਦੀ ਕੋਈ ਉਹਦੇ ਚੋਂ ਜਾਣਕਾਰੀ? ਇੱਕ ਕੈਮਰੇ 'ਚ ਮਿਲਿਆਗਾ ਬੰਦਾ, ਮਤਲਬ ਅਸੀਂ ਉੱਪਰ ਇੱਕ ਹੋਰ ਕੈਮਰਾ ਮਤਲਬ ਚਪੜੀਆਂ ਦਾ ਚਾਚੇ ਰਵਣ ਸਿੰਘ ਦਾ, ਉਹਨਾਂ ਦੇ ਉੱਥੇ ਕੈਮਰੇ 'ਚ ਦੇਖਿਆ ਇੱਕ ਬੰਦਾ ਪਾਣੀ ਪੀ ਕੇ ਉਹਨਾਂ ਦੇ ਘੜੇ 'ਚੋਂ ਗਿਆ ਹੈ। ਤੂੰ 3-4 ਬੰਦੇ ਘਰੇ ਘੜਾ ਬਾਹਰ ਹੁੰਦਾ ਨਾ, ਘੜਾ ਬਾਹਰ ਪਿਆ ਸੀ ਕੁਦਰਤ। ਅੱਛਾ ਅੱਛਾ, ਹਾਂ ਉਹ ਗਲਾਸ 'ਚੋਂ ਪੰਜ 'ਚੋਂ ਟਾਈਮ ਵੀ ਪਤਾ ਲੱਗਿਆ ਹੋਣਾ ਤਾਂ ਵੀ ਉਹਨੇ ਕਿਹੜਾ 1:00 ਦੇ ਕੋ 20 ਮਿੰਟ ਦਾ ਟਾਈਮ ਸੀਗਾ ਜੀ। ਠੀਕ ਹੈ ਮਾਮਾ ਯਾਰ, ਉਹਦੇ ਨਾਲ ਵੱਡਿਆ ਜਾ ਰਹੀ ਨਾਲ। ਤੇ ਪਰਿਵਾਰ ਕਿੱਥੇ ਸੀ ਉਦੋਂ? ਪਰਿਵਾਰ ਇੱਥੇ ਸਾਰਾ ਪਿਆ ਸੀਗਾ ਜੀ, ਇਸ ਕਮਰੇ 'ਚ ਪਈ ਸੀਗਾ ਜੀ। ਅੱਛਾ, ਮਾਸੀ ਪਈ ਸੀ ਇੱਥੇ, ਲੋਕ ਲੂਗਾ ਬੈੱਡ ਬੁੱਡ ਜਿੰਦਾ ਲੱਗਿਆ ਸੀ ਪੇਟੀ ਨੂੰ? ਫਿਰ ਇਹਨਾਂ ਨੇ ਜੀ ਆਹ ਆਹੋ ਬਾਹਰੋਂ ਅੰਦਰ ਅੰਦਰ ਲੌਕ ਹੋਊਗਾ ਜੀ? ਹਾਂ, ਇਹਦੇ ਲੱਗਿਆ ਸੀਗਾ ਜੀ, ਇੱਥੇ ਬਾਹਰ ਇਹਦੇ ਲੌਕ ਹੈ ਨਹੀਂ ਗਾ ਜੀ। ਅੱਛਾ, ਬਾਹਰ ਲੌਕ, ਇਹ ਖੋਲ ਕੇ ਬਾਹਰ ਆਇਆ ਤੜਕੇ? ਸਾਡੀ ਬਾਹਰ ਆਈ ਆ ਤੜਕੇ ਸੁਬਾਹ। ਅੱਛਾ, ਉੱਠਿਆ ਜਦੋਂ ਸਾਰੇ ਪਰਿਵਾਰ ਉੱਠ ਕੇ ਚਾਹ ਪਾਣੀ ਪੀਣਾ ਸੀ। ਠੀਕ, ਫਿਰ ਇਹਨਾਂ ਨੇ ਦੇਖਿਆ ਵੀ ਅੰਦਰ ਉਹ ਲੌਕ ਲੱਗਿਆ ਪਿਆ ਸੀਗਾ, ਇੱਧਰ ਦੀ ਚੜੇ ਚੁੜੇ ਜੀ ਦੇਖਦੇ। ਹਾਂ, ਇਹ ਕੰਧ ਕੋਲ ਆ ਗਿਆ, ਕਾਲਾ ਭੰਨਿਆ ਜੀ। ਤੇ ਉਹ ਜਿਹੜਾ ਸੀਸੀਟੀਵੀ ਕੈਮਰਾ ਵੀ ਚੱਲਦਾ ਸੀ ਦੱਸਦੇ, ਉਹ ਚੱਲੇ ਹੋ ਜਾਇਆ ਨਹੀਂ ਜੀ ਕੁਛ ਜੀ? ਰਿਕਾਰਡਿੰਗ ਨਹੀਂ ਲੱਗੀ ਹੋਈ? ਚੌਂਕੀ ਵਾਲੇ ਨੇ ਇਹ ਮੁਲਾਜ਼ਮਾਂ ਨੇ ਪੈੜਾ ਪੂੜਾ ਸਾਰੀਆਂ ਦੇਖੀਆਂ ਜੀ ਉਹਦੇ ਨਾਲ।